ਤਾਂ ਸਵਾਗਤ ਹੈ ਜੀ ਸਾਰਿਆਂ ਦਾ। ਇਸ ਵਕਤ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜੁੜ ਚੁੱਕੇ ਨੇ। ਬਾਈ ਜੀ, ਜਿਹੜੀ ਅੱਜ ਦੀ ਤੁਹਾਡੀ ਸਟੇਟਮੈਂਟ ਹੈ ਔਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਸਿਆਸੀ ਪੱਖੋਂ ਆ ਰਹੀ ਹੈ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ ਚਾਹੇ ਭਾਰਤੀ ਜਨਤਾ ਪਾਰਟੀ, ਲਗਾਤਾਰ ਰਾਸ਼ਟਰਪਤੀ ਸ਼ਾਸਨ ਦੀ ਮੰਗ ਕਰ ਰਹੀ ਹੈ, ਤਾਂ ਇਸ ਦਰਮਿਆਨ ਤੁਸੀਂ ਕਿਵੇਂ ਹੋ ਬਤੌਰ ਕਿਸਾਨ ਯੂਨੀਅਨ? ਦੇਖੋ, ਅਸਲ ਦੇ ਵਿੱਚ ਕੱਲ ਜਿਹੜੀ ਬੀਜੇਪੀ ਦੀ ਰੈਲੀ ਚ ਇਕੱਠ ਨਹੀਂ ਹੋਇਆ ਜੀ, ਤੇ ਉਸ ਗੱਲ ਨੂੰ ਕਵਰ ਕਰਨ ਦੇ ਲਈ ਜਿਸ ਤਰ੍ਹਾਂ ਦੀ ਸਾਜ਼ਿਸ਼ ਬੀਜੇਪੀ ਘੜ ਰਹੀ ਉਹ ਬਹੁਤ ਖਤਰਨਾਕ ਆ। ਜਿਹੜੀ ਗੱਲ ਇਹ ਵੀ ਕਿਹਾ ਗਿਆ ਕਿ ਸੁਰੱਖਿਆ ਖਤਰੇ ਦੇ ਵਿੱਚ ਸੀਗੀ, ਜਿੱਥੇ ਕਿਸਾਨਾਂ ਨੇ ਰੋਡ ਬਲੌਕ ਕੀਤਾ ਸੀ, ਉਦੋਂ 1.5 ਕਿਲੋਮੀਟਰ ਪਿੱਛੇ ਤੋਂ ਨਰਿੰਦਰ ਮੋਦੀ ਮੁੜੇ ਆ ਔਰ ਉਹਨਾਂ ਦੇ ਕੋਲੇ ਭਾਜਪਾ ਦੇ ਸਮਰਥਕ ਸੀ, ਝੰਡੇ ਭਾਜਪਾ ਦੇ ਸੀਗੇ, ਤੋਂ 1.5 ਕਿਲੋਮੀਟਰ ਤੱਕ ਦਾ ਕਿਸਾਨ ਦਾ ਨਾਰਾ ਨਹੀਂ ਪਹੁੰਚਦਾ ਤੇ ਉਹ ਕਿਵੇਂ ਕਿਸਾਨ ਉਹਨਾਂ ਵਾਸਤੇ ਖਤਰਾ ਬਣ ਸਕਦੇ ਆ। ਕਿਸਾਨਾਂ ਨੇ 1.5 ਸਾਲ ਇੱਕ ਪੀਸਫੁਲ ਮੂਵਮੈਂਟ ਜਿਹੜੀ ਲੜੀ ਆ, ਤੋਂ ਆਪਣੀ ਬੀਜੇਪੀ ਅਸਫਲਤਾ ਨੂੰ ਕਵਰ ਕਰਨ ਲਈ ਇਸ ਤਰ੍ਹਾਂ ਦੀ ਜਿਹੜੀ ਸਾਜਿਸ਼ ਹੈਗੀ ਘੜ ਰਹੀ ਆ। ਜਿੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ, ਕੱਲ ਜਿੰਨੇ ਵੀ ਲੋਕਾਂ ਦੇ ਬਿਆਨ ਆਏ ਆ ਸਿਆਸੀ ਲੀਡਰਾਂ ਦੇ, ਜਿਨ੍ਹਾਂ ਦੀ ਸਰਕਾਰ ਸੀ, ਉਹ ਕਹਿੰਦੇ ਆ ਅਸੀਂ ਆਪਣੇ ਲੋਕਾਂ ਦੇ ਡਾਂਗਾ ਚਲਾ ਨਹੀਂ ਸਕਦੇ, ਤੇ ਜਿਹੜੇ ਸਰਕਾਰ ਚ ਨਹੀਂ ਹੈਗੇ ਕਿ ਉਹ ਬੜੇ ਤਰਲੋ ਮੱਛੀ ਹੋ ਰਹੇ ਆ। ਜਿਸ ਤਰ੍ਹਾਂ ਭਗਵੰਤ ਮਾਨ ਨਵਾਂ ਨਵਾਂ ਮਤਲਬ ਕੇਂਦਰ ਦੇ ਨਾਲ ਯਾਰੀ ਪਾਉਣ ਦਾ ਉਹਨੂੰ ਚਾਅ ਚੜਿਆ ਹੋਇਆ, ਪਹਿਲਾਂ ਇਹਨਾਂ ਨੇ ਕਸ਼ਮੀਰੀ ਲੋਕਾਂ ਦੇ ਖਿਲਾਫ਼ ਖੜੇ ਕੇਜਰੀਵਾਲ ਤੇ ਭਗਵੰਤ ਮਾਨ, ਕਸ਼ਮੀਰੀ ਲੋਕਾਂ ਦੇ ਖੂਨ ਜਿਹੜੇ ਹੱਥ ਲਿਬੜੇ ਮੋਦੀ ਦੇ, ਉਹ ਖੂਨ ਭਗਵੰਤ ਮਾਨ ਤੇ ਕੇਜਰੀਵਾਲ ਦੇ ਹੱਥਾਂ ਤੇ ਵੀ ਆ। ਕੱਲ ਜਿਵੇਂ ਲੋਕਾਂ ਦੇ ਵਿਰੋਧ ਤੇ ਲੋਕਾਂ ਦੀ ਤਾਕਤ ਨੂੰ ਨਜ਼ਰ ਅੰਦਾਜ਼ ਕਰਕੇ ਪੀਐਮ ਦੀ ਸੁਰੱਖਿਆ ਦੀਆਂ ਚੀਕਾਂ ਮਾਰੀਆਂ ਭਗਵੰਤ ਮਾਨ ਨੇ, ਉਸੇ ਤਰ੍ਹਾਂ ਦੀਆਂ ਚੀਕਾਂ ਭਾਜਪਾ ਨੇ ਮਾਰੀਆਂ, ਅਮਰਿੰਦਰ ਨੇ ਮਾਰੀਆਂ। ਇਹ ਸਾਬਤ ਕਰਦਾ ਕਿ ਸਾਰੇ ਲੋਕ ਹੀ ਕਿਸਾਨਾਂ ਦੇ ਔਰ ਪੰਜਾਬ ਦੇ ਜਿਹੜੇ ਖਿਲਾਫ਼ ਨੇ ਔਰ ਪੰਜਾਬ ਦੇ ਵਿੱਚ ਕੇਂਦਰ ਦਾ ਦਾਬਾ ਵਧਾਉਣ ਦੇ ਵਾਸਤੇ ਰਾਹ ਜਿਹੜਾ ਪੱਧਰਾ ਉਹ ਕਰ ਰਹੇ ਹੈਗੇ। ਬਿਲਕੁਲ ਜੀ, ਜਿਸ ਤਰ੍ਹਾਂ ਮੁੱਖ ਮੰਤਰੀ ਵੀ ਕਹਿੰਦੇ ਨੇ ਕਿ ਉਹ ਜਿਹੜੇ ਅਸੀਂ 10,000 ਤੋਂ ਵੱਧ ਜਿਹੜੇ ਪੁਲਿਸ ਕਰਮੀ ਆ, ਜਿਹੜੀ ਸੁਰੱਖਿਆ ਦੇ ਵਿੱਚ ਸੁਰੱਖਿਆ ਕਰਮੀ ਨੇ ਤੈਨਾਤ ਕੀਤੇ ਸਨ, ਔਰ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਸਟੇਟਮੈਂਟਾਂ ਆਈਆਂ ਉਹਦੇ ਵਿੱਚ ਜਿਹੜਾ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਸੁਖਬੀਰ ਸਿੰਘ ਬਾਦਲ ਹਰਾਂ ਦੀ, ਇਹੋ ਸਟੇਟਮੈਂਟ ਸੀਗੀ ਜਿਹੜੇ ਸੁਰੱਖਿਆ ਜਿਹੜੇ ਉਹਨਾਂ ਨੇ ਜਿਹੜੀ ਕੇਂਦਰ ਜਿਹੜੀ ਪੰਜਾਬ ਦੀ ਸਰਕਾਰ ਆ ਉਹਦੇ ਉੱਪਰ ਸਵਾਲ ਖੜੇ ਕੀਤੇ ਸੀਗੇ। ਤਾਂ ਇਹਦਾ ਮਤਲਬ ਇਹ ਕੀ ਹੈ ਕਿ ਜਿਹੜਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਮੰਗ ਕਰਨੀ, ਕਿਉਂਕਿ 2000 ਸਨ ਤੋਂ ਬਾਅਦ ਅੱਜ ਤੱਕ ਜਿਹੜੇ 15 ਵਾਰ ਰਾਸ਼ਟਰਪਤੀ ਸ਼ਾਸਨ ਲੱਗਿਆ ਵੱਖ ਵੱਖ ਸਟੇਟਾਂ ਦੇ ਵਿੱਚ, ਤਾਂ ਉੱਥੇ ਇਸ ਤਰ੍ਹਾਂ ਦੇ ਕੋਈ ਵੀ ਸਿਕਿਉਰਿਟੀ ਕਾਰਨਾਂ ਕਰਕੇ ਰਾਸ਼ਟਰਪਤੀ ਰਾਜ ਨਹੀਂ ਲੱਗਿਆ, ਤਾਂ ਇਸ ਬੀਜੇਪੀ ਦਾ ਮੰਗ ਕਰਨਾ ਇਹ ਵਾਜਬ ਹੈ ਕਿ ਇਹਨਾਂ ਦਾ ਇਸ ਦਰਮਿਆਨ? ਦੇਖੋ, ਬੀਜੇਪੀ ਕਿਸਾਨ ਅੰਦੋਲਨ ਦਬਾਉਣ ਦੇ ਲਈ ਔਰ ਪੰਜਾਬ ਨੂੰ ਦਬਾਉਣ ਦੇ ਲਈ ਉਹਨਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਫੇਲ ਹੋ ਚੁੱਕੀਆਂ ਨੇ। 1.5 ਕਿਲੋਮੀਟਰ ਤੋਂ ਬੰਦਾ ਦੂਰੋਂ ਮਿਲ ਗਿਆ, ਕੋਈ ਪੱਥਰ ਨਹੀਂ ਚੱਲਿਆ, ਕੋਈ ਉਹਦੇ ਖਿਲਾਫ਼ ਨਾਰੇਬਾਜ਼ੀ ਨਹੀਂ ਹੋਈ, ਕਿਸੇ ਨੇ ਉਹਦੇ ਕੋਈ ਹਥਿਆਰ ਨਹੀਂ ਚੱਲਿਆ, ਫਿਰ ਉਹਦੀ ਸੁਰੱਖਿਆ ਨੂੰ ਕਿਵੇਂ ਖਤਰਾ ਹੋ ਗਿਆ? ਉੱਪਰੋਂ ਇੱਕ ਪਾਸੇ ਬੰਦਾ ਕਹਿੰਦਾ ਮੇਰਾ 56 ਇੰਚ ਸੀਨਾ ਹੈਗਾ, ਦੂਜੇ ਪਾਸੇ ਝੋਕ ਮਾਰ ਰਿਹਾ ਹੈਗਾ। ਤੋ ਇਹ ਬੜੀਆਂ ਅਸਲ 'ਚ ਅਜੀਬ ਗੱਲਾਂ ਨੇ, ਜੇ ਸਾਰੇ ਉਹਨਾਂ ਦੇ ਤੱਥ ਬੜੇ ਝੂਠ ਨੇ, ਸਾਰੀਆਂ ਗੱਲਾਂ ਹੀ ਝੂਠ ਨੇ। ਜੇ ਬਠਿੰਡੇ ਦਿੱਲੀ ਤੋਂ ਬਠਿੰਡੇ ਆਉਂਦਿਆਂ ਮੌਸਮ ਸਾਫ਼ ਸੀ, ਬਠਿੰਡੇ ਤੋਂ ਦਿੱਲੀ ਜਾਂਦਿਆਂ ਮੌਸਮ ਸਾਫ਼ ਸੀ, ਪਰ ਬਠਿੰਡੇ ਤੋਂ ਫਿਰੋਜ਼ਪੁਰ ਆਉਂਦਿਆਂ ਮੌਸਮ ਨੂੰ ਕੀ ਹੋ ਗਿਆ? ਮੌਸਮ ਵਿਭਾਗ ਦਾ ਪਹਿਲਾਂ ਵੀ ਕਹਿ ਰਿਹਾ ਸੀ ਖਰਾਬ ਆ, ਤੇ ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ। ਫਿਰ ਦੂਸਰਾ ਜਿਹੜਾ ਰੋਡ ਦੇ ਉੱਪਰ ਆਉਣਾ ਔਰ ਇਹ ਬਹਾਨਾ ਬਣਾਉਣਾ ਕਿ ਸਿਕਿਉਰਿਟੀ ਦਾ, ਅਸਲ 'ਚ ਉੱਥੇ ਲੋਕ ਜਿਹੜੇ ਇਕੱਠੇ ਨਹੀਂ ਹੋਏ ਸੀਗੇ, ਤੇ ਹੁਣ ਉਸੇ ਬੀਜੇਪੀ ਦੀ ਸੁਰ 'ਚ ਭਗਵੰਤ ਮਾਨ ਦੀ ਸੁਰ ਮਿਲਣੀ, ਸੁਖਬੀਰ ਸਿੰਘ ਬਾਦਲ ਦੀ, ਚਲੋ ਉਹ ਤਾਂ ਹੈ ਹਜੇ ਵੀ ਬੀਜੇਪੀ ਦੇ ਨਾਲ ਨੇੜਤਾ ਰੱਖਦੇ ਹੈਗੇ ਆ, ਜਿਹੜੀ ਇਹ ਸੁਰ ਮਿਲਾਉਣੀ ਇੱਕ ਦੂਜੇ ਦੇ ਨਾਲ, ਇਹ ਗੱਲ ਸਾਬਤ ਕਰਦੀ ਆ ਕਿ ਬੰਦੇ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇਖਣਾ ਨਹੀਂ ਚਾਹੁੰਦੇ ਗੇ। ਪੰਜਾਬ ਦੇ ਲੋਕ ਹੱਸਦੇ ਖੇਡਦੇ ਇਹਨਾਂ ਨੂੰ ਚੰਗੇ ਨਹੀਂ ਲੱਗਦੇ ਗੇ, ਇਹ ਕਿਵੇਂ ਨਾ ਕਿਵੇਂ ਤਰੀਕੇ ਨਾਲ ਜਿਹੜਾ ਜ਼ਬਰ ਦਾ ਰਾਹ ਪੱਧਰਾ ਕਰਨਾ ਚਾਹੁੰਦੇ ਆ। ਭਾਜਪਾ ਤਾਂ ਜਿਹੜੀ ਧਰੁਵੀਕਰਨ ਦੀ ਰਾਜਨੀਤੀ ਕਾਹਲੀ ਕਰ ਰਹੀ ਆ, ਪਰ ਇਹ ਵੀ ਭਾਜਪਾ ਦੇ ਇਸ਼ਾਰਿਆਂ ਤੇ ਜਿਹੜੇ ਹੈਗੇ ਨੇ ਉਹ ਖੇਡ ਰਹੇ ਨੇ, ਔਰ ਇਹ ਕੱਲ ਇਹਨਾਂ ਨੇ ਆਪਣਾ ਕਿਰਦਾਰ ਜਿਹੜਾ ਪੰਜਾਬ ਦੇ ਸਾਹਮਣੇ ਜਿਹੜਾ ਹੈਗਾ ਉਹ ਬੇਪਰਦ ਉਹ ਕਰ ਦਿੱਤਾ ਹੈਗਾ। ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਸਾਰੀਆਂ ਸੜਕਾਂ ਨੇ ਜਾਮ ਕਰਕੇ ਬੈਠੀ ਸੀ, ਹਾਲਾਂਕਿ ਜਿਹੜੇ ਕ੍ਰਾਂਤੀਕਾਰੀ ਜਥੇਬੰਦੀ ਦੇ ਕੁਛ ਆਗੂ ਇਹ ਵੀ ਕਹਿ ਰਹੇ ਨੇ ਕਿ ਅਸੀਂ ਜਿਹੜਾ ਰਾਹ ਦੇ ਦਿੰਦੇ ਜੇ ਸਾਨੂੰ ਪੁਲਿਸ ਭਰੋਸੇ ਦੇ ਵਿੱਚ ਲੈਂਦੀ, ਵਿਸ਼ਵਾਸ ਦੇ ਵਿੱਚ ਲੈਂਦੀ, ਜਾਂ ਹੋਰ ਵੀ ਜਿਹੜੇ ਕਿਸਾਨ ਨੇ ਕਹਿ ਰਾਹ ਨਹੀਂ ਰੋਕਣਾ ਸੀ, ਅਸੀਂ ਆਪਣਾ ਪੀਸਫੁਲ ਜਿਹੜਾ ਪ੍ਰੋਟੈਸਟ ਆ ਉਹ ਕਰਨਾ ਸੀ। ਦੂਸਰਾ ਸਵਾਲ ਇਹ ਹੈ ਕਿ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਿਸਾਨਾਂ ਕਰਕੇ ਪ੍ਰਧਾਨ ਮੰਤਰੀ ਨੇ ਵੱਡੇ ਐਲਾਨ ਕਰਨੇ ਸੀ, ਵੱਡੀਆਂ ਅਨਾਊਂਸਮੈਂਟ ਕਰਨੀਆਂ ਸੀ, ਉਹ ਕੈਂਸਲ ਹੋ ਗਈਆਂ, ਦੋਨਾਂ ਨੂੰ ਕਿਵੇਂ ਦੇਖ? ਦੇਖੋ, ਅਨਾਊਂਸਮੈਂਟ ਤਾਂ ਪ੍ਰਧਾਨ ਮੰਤਰੀ ਜੀ ਹਮੇਸ਼ਾ ਹੀ ਵੱਡੀਆਂ ਕਰਦੇ ਆ, ਕਦੇ 15 ਲੱਖ ਖਾਤਿਆਂ 'ਚ ਪਵਾ ਦਿੰਦੇ ਹੈਗੇ ਆ,
कदे स्विस बैंकां चो पैसे काला धन बाहर ले आउंदे आ, कदे हर साल 2 करोड़ नौकरियां देंदे आ। तो देखो ऐलान वड्डे करन दा कोई शक नहीं, ऐलान उन्होंने बहुत वड्डे वड्डे करने सीगे, पर अमली रूप च कोई ऐलान जिहड़ा लागू नहीं होना सी। जे ओह पंजाब दे किसानां दे इन्ने तैशी हुंदे तां 700 तों उपर जिहड़े साडे किसान शहीद होए आ तां ओह इन्ना कुछ ना करदे। सतपाल मलिक कह रहा हैगा, उन्होंने बीजेपी के लीडर आना कि मैं मोदी जी ने कहा कि 500 किसानों की जाना चलिया गई, देखो मोदी जी कहते मेरे लिए मरे आ। तो इस तरह का जो हंकारी बंदा की भला कर दूगा। लखीमपुर खीरी के जेडे कातल हैगे इन्हों की कैबिनेट च बैठे उन्होंने बैठे होंगे। तो इस करके सिर्फ हवाई गल ने पंजाब ने की भला करना सी, पंजाब च किसी तरीके अपने सियासी पैर जिहड़े हैगे लाना चाहते हैं। बाकी कल पंजाब के लोगों ने भाजपा के मुख्यमंत्री के कैबिनेट को सहु चुका ही दी है, फिरोजपुर च इन्हों का मंत्री मंडल कल बनेगा देख ही लिया इन्होंने जी। ये ही रजिंदर जी सोशल मीडिया से एक प्रतिक्रिया सामने आ रही है कि पंजाब एक सिख मेजोरिटी स्टेट है और सिखा नू बड़ा जो टारगेट है वह किया जा रहा है कि असं 84 याद करवा देंगे या कुछ इस तरह की जी प्रतिक्रिया आई है, चाहे ट्विटर है या कोई होर सोशल मीडिया खाते ने। पर तुम जे किसान जथेबंद ने जिसे तुम हो तो तुम यह कहा कि एनरोल किसानी का अंदोलन है, ये जेडे हरे झंडे के हेठ लड़िया जा रहा अंदोलन है, ये किसी धर्म के नाल संबंधित अंदोलन नहीं, तो फिर सिखा नू टारगेट करना किवें देखते हो? नहीं देखो अंदोलन किसी खास धर्म का नहीं सी, पर इहदा मतलब यह नहीं कि जिहड़ियां धार्मिक घट गिणतियां ने भाजपा जां आरएसएस उन्होंने टारगेट करूगी भी इहनू बर्दाश्त किया जा सकता। आरएसएस की घट गिणतियां नू दे बारे एक नफरत की नीति आ, दो तरह की पॉलिसी आ, एलीमीनेट करन दी ते सिमीलेट करन दी। जिहड़े मुसलमान ते ईसाई आ उन्होंने अपना खत्म करना चाहुंदे आ, जिहड़े सिख जैनी बोधी हैगे आ इन्हां सारे नू भी उह जिहड़ा हिंदूतव दे विच जिहड़ा मिलाउणा चाहुंदे हैगे, जिहड़ा हिंदू राष्ट्र मिलाउणा चाहुंदे आ, तो इन्हां सारिआं दी आरएसएस जिहड़ी हैगी आ वह विरोधी आ। और इस आर एस एस की सियासत का असी डटवा विरोध करते हैं। जिहड़ी इस तरह की जहरीली बयानबाजी की जा रही हैगी आ कि भी 84 वाला होजू जे होजू वो होजू, तो बीजेपी नू ते आर एस एस नू सोच लेना चाहिए। जो इस तरह के नफरत भरे बयान देंगे या इस तरह का माहौल बनाने का उन्होंने कोई इरादा है तो फिर यह अग का सेक उन्होंने भी लगेगा, फिर वो तो सुके जड़े नहीं बचने, उन्होंने इस तरह की बयानबाजी तो जी है बाज आ जाना चाहिए। आखिरी सवाल है कि अगे किवें देखते हो? तुम कहा कि जरा कल दिया पेंडिंग डिमांड सी जिहड़ियां चाहे लखीमपुर है या फिर जरा MSP नू लैके गलबात है, तो अगे तुम मूवमेंट नू किवें देखते हो? देखो असी तो लड़ाई तो जारी रहनी है मनप्रीत जी इन्हां सारियां गल्लां ते, तो साडी तो कोशिश है जिहड़े साडे साथी संयुक्त समाज मोर्चा बना के चोणां च गए सी इन्हां नू अपील कर रहे हैं कि इन्हां नू वापस आ जाना चाहीदा। ਐਲਾਨ ਕਰ ਚੁੱਕੇ ਨੇ ਨਹੀਂ ਮਿਲਿਆ ਕੋਈ ਸ਼ਾਂਤੀ ਰੋਸ ਉਹਨਾਂ ਨੇ ਨਹੀਂ ਪ੍ਰਗਟ ਕੀਤਾ। ਮੈਂ ਮਨਪ੍ਰੀਤ ਜੀ ਇਹੀ ਕਹਿ ਰਿਹਾ ਨਾ ਕਿ ਉਹ ਸਾਡੇ ਸਾਥੀਆਂ ਦਾ ਚੋਣਾਂ ਚ ਜਿਹੜਾ ਜਾਣਾ ਉਹਦਾ ਸਾਈਡ ਇਫੈਕਟ ਜਿਹੜਾ ਸਾਹਮਣੇ ਆ ਗਿਆ, ਤੋ ਇਸ ਕਰਕੇ ਉਹ ਇਸ ਚੀਜ਼ ਤੋਂ ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਉਹ ਬਚ ਲੈਣ ਸੰਘਰਸ਼ਾਂ ਦੇ ਰਾਹ ਦੇ ਰਾਹੀਂ ਕੁਛ ਹਾਸਲ ਹੋ ਸਕਦਾ। ਜੇਕਰ ਸਾਥੀਆਂ ਦਾ ਉਸ ਮੋਦੀ ਦੇ ਖਿਲਾਫ ਜਿਹਨੇ MSP ਦਾ ਵਾਅਦਾ ਕਰਕੇ ਕੋਈ ਕਮੇਟੀ ਨਹੀਂ ਬਣਾਈ, ਜਿਹਨੇ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ਼ ਨਹੀਂ ਦਿੱਤਾ, ਜਿਹਨੇ ਹਜੇ ਤੱਕ ਕੇਸ ਨਹੀਂ ਵਾਪਸ ਲੈ ਗਏ, ਉਹਦੇ ਖਿਲਾਫ਼ ਜਿਹੜੀ ਚੁੱਪੀ ਹੈਗੀ ਆ ਉਹ ਇਸ਼ਾਰਾ ਕਰਦੀ ਆ ਕਿ ਨਤੀਜੇ ਜਿਹੜੇ ਆ ਠੀਕ ਨਹੀਂ ਹੋਣਗੇ। ਇਸ ਕਰਕੇ ਉਹ ਬੜੇ ਸਾਡੇ ਸਤਿਕਾਰਯੋਗ ਨੇ, ਉਹਨਾਂ ਦਾ ਅਹਿਮ ਰੋਲ ਰਿਹਾ ਇਸ ਮੂਵਮੈਂਟ ਦੇ ਵਿੱਚ ਜਿਹੜੀ ਅਸੀਂ ਜਿੱਤੇ ਹਾਂ। ਇਸ ਕਰਕੇ ਉਹਨਾਂ ਨੂੰ ਇਹੀ ਕਹਾਂਗੇ ਕਿ ਉਹ ਵਾਪਸ ਆ ਜਾਣ, ਨਹੀਂ ਤਾਂ ਜਿਹੜਾ ਹੈਗਾ ਉਹਨਾਂ ਦੀ ਜਿਹੜਾ ਇੱਜ਼ਤ ਮਾਨ ਬਣਿਆ ਹੈਗਾ ਉਹਨੂੰ ਵੀ ਜਿਹੜੀ ਹਾਨੀ ਉਹ ਹੋਊਗੀ ਜੀ। ਤੁਸੀਂ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ? ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ, ਵੱਡਾ ਕੇਡਰ ਵੀ ਆ, ਬਹੁਤ ਸਾਰੀਆਂ ਜਥੇਬੰਦੀਆਂ ਦੇ ਕੋਲ ਬਹੁਤ ਸਾਰੇ ਤੁਹਾਡੇ ਨਾਲ ਵੀ ਹੈਗੇ ਨੇ, ਚਾਹੇ ਭਾਰਤੀ ਕਿਸਾਨ ਯੂਨੀਅਨ ਦਿਖਾਉਂਦਾ ਜਾਂ ਤੁਸੀਂ ਹੋ, ਤਾਂ ਭਾਰਤੀ ਕਿਸਾਨ ਯੂਨੀਅਨ ਗਰਾਹਾਂ ਪਹਿਲਾਂ ਹੀ ਜਿਹੜਾ ਅਲੱਗ ਹੋ ਕੇ ਚੱਲਦੇ ਨੇ, ਪਰ ਤੁਸੀਂ ਉਹਨਾਂ ਨੂੰ ਕਿਹਾ ਕਿ ਨਾਲ ਆ ਜਾਓ, ਜਿਸ ਤਰ੍ਹਾਂ ਪਹਿਲਾਂ ਸਮੂਹਕ 32 ਜਥੇਬੰਦੀਆਂ ਕੰਮ ਕਰ ਰਹੀਆਂ ਸੀਗੀਆਂ, ਨਿੱਜੀ ਤੌਰ ਤੇ ਕਿਸੇ ਨਾਲ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕਰਦੇ ਹੋ? ਨਹੀਂ ਉਹ ਤਾਂ ਮਨਪ੍ਰੀਤ ਜੀ ਹੁੰਦੀ ਰਹਿੰਦੀ ਗੱਲ, ਸਾਰਿਆਂ ਦੇ ਨਾਲ ਹੀ ਗੱਲ ਹੁੰਦੀ ਰਹਿੰਦੀ ਆ, ਉਹ ਗੱਲਾਂ ਹੁਣ ਮੀਡੀਆ ਚ ਕਰਨ ਦੀ ਲੋੜ ਨਹੀਂ ਹੈ। ਸਾਡੇ ਸੱਜਣ ਨੇ ਸਾਰਿਆਂ ਨਾਲ ਅਸੀਂ ਗੱਲ ਕਰਦੇ ਰਹੇ, ਇਸ ਤਾਂ ਲਗਾਤਾਰ ਕਹਿ ਹੀ ਰਹੇ ਹੈਗੇ ਆ ਜੀ, ਤੁਸੀਂ ਵਾਪਸ ਆ ਜਾਓ। ਬਾਕੀ ਹੁਣ ਅਸੀਂ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀ ਇੱਛਾ ਹੈਗੀ ਆ, ਉਹਨਾਂ ਦਾ ਅਧਿਕਾਰ ਵੀ ਹੈਗਾ, ਸਿਆਸੀ ਅਧਿਕਾਰ ਵੀ ਹੈਗਾ, ਜੋ ਕਰਨਾ ਚਾਹੁਣ ਕਰ ਸਕਦੇ ਆ ਉਹ। ਬਹੁਤ ਧੰਨਵਾਦ ਸਮਾਂ ਦੇਣ ਲਈ ਜੀ।
ਸ਼ੁਕਰੀਆ ਬਾਈ ਜੀ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ। ਤਾਂ ਹੁਣੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ ਯੂਟਿਊਬ ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ ਤੇ ਨਿਰਪੱਖ ਪੋਸਟ, ਖਬਰ ਦੀ ਨਿਰਪੱਖ ਆਵਾਜ਼। ਵਿਜ਼ਿਟ ਕਰੋ www.nirpakhpost.com।